कूक फरीदा कूक तू जिमें राखा जवार, जब लग टांडा ना गिरे तब लग कूक पुकार। लो जी, साढ़े पहले सैगमेंट विच साढ़े अज दे उचेचे प्रौहणे जनाब मिंटू बराड़ साहब गल कर रहे सन हाईको दे वाले नाल कि इहदे च लम्हे नूं कैद किया जाता है, उन्हूं फड़ के एक थां बा लिया जाता है कि लै वी इधर आ तेरा कुछ इलाज करिए, तो फिर वो अगली नसल तक वो चीज़ पहुँचती है। तो साढ़े को लम्हे की गल है कि इतने भुलेखा अखबार अज का आया पिया है, ये कल का सुप्रीम कोर्ट का तारीखी फैसले का भी हवाला मियाँ साहब आ रहे हैं और ये उत्ते एक तस्वीर मरियम नवाज साहबा की लगी लगी है, जो मुस्लिम लीग नून की बिल्कुल लीडर ने, तो उन्हों का बयान भी लगा है जिद उन्हें क्या है कि जी अवामी जोशो खरोश फतह की नवीद सत्त नूं तस्दीक की मोहर साबित होगी। संदे जी जश्न वारस शाह के हवाले नाल भी इस अखबार के आया है कि जी 23-24-25 वड्डा फंक्शन है, वैसे 7-8 दिन जारी रहे, 23-24-25 जुलाई में पीर वारस शाह दरबार के उत्ते बहुत वड्डा फंक्शन होएगा जी। तो ये जनाब पंजाबी यूनियन के जेरे तमाम मियाँ आसफ अली चीफ ऑर्गेनाइजर ने मौजूद ने साढ़े नाल, एडिटर रोज़वार पंजाबी। तो लंबे नूं कैद करना जी, और चूंकि साढ़े को मिंटू बराड़ साहब आए सन, तो जे असी अज कैमरे राही यादां नूं महफूज ना करते तो लम्हा कैद नहीं सी होना। चलो हाईको मैं लिख नहीं सकता, लेकिन हाईको की जिहड़ी कुछ जिहड़ी वह आंदे ने उहदा जिहड़ा मोटिव है, उहदा जिहड़ा मौजू है, उहदा जिहड़ा सरनामा है, उहनूं लै के असी कुछ ना कुछ कैमरे राही तो हाईको बना सकते हैं जी। नाले इहदी बेस वेख्या जाए तो कैमरा ही है जिस तरह तुसीं गल कर रहे हो। हाँ जी, हाँ जी, लोड भी नहीं रही क्योंकि हुण मिंट मिंट कैद हो रहा है। तो लो जी, असं अपनी गल नूं अगे टोरने आ कि पंजाबी दुनिया की मेरे नज़दीक वैसे बहुत दोस्त इहदे नाल इख्तलाफ भी रखते हैं, वैसे ना भी वड्डी जबान आते हैं, मैं इहनूं पंजवीं वड्डी आना बोलन के लिहाज नाल, इहदे वास्ते मेरे को दलायल भी ने। तो बहरहाल पंजाबी सोशल मूवमेंट के आगू जिहड़े ने इहनां दी राय वे कि नवीं दसवीं वड्डी जबान है, तो इहदी बड़ी वुसत दे अखर ने और अखरां दे बारे च इस टाइम चानन पाणगे जनाब साडे सामने मौजूद ने जनाब मिंटू बराड़ साहब। आस्ट्रेलिया च पंजाबी लई भरवां काम कर रहे हैं और दिलों हो के काम कर रहे हैं, मालवे दे इलाके नाल तलक है। तो मालवे का एक शेर मैनूं याद आ गया, मौलवी गुलाम सुलारमपुरी होरां दा, जिन्हां ने बहुत सारे चिट्ठियां किस्से लिखे, तो उन्हां दी सब तों ज़्यादा मशहूर जिहड़ी लिखत है ओह वे जिहड़ी जी यूसुफ ज़ुलैखा, किस्सा यूसुफ ज़ुलैखा, बहुत सोहना लिखिया उन्हां तो एक शेर चिट्ठी दे विच लिखते ने अपने मुरीद नूं, अपने शागिर्द नूं, वो मालवे दा ही तो कुछ चिर आया ना, तो उन्हें कहा जे तू 4 दिन मालवा छड आवें तेरी जावनी खुश पटवार नहीं, तेरी जावनी खुश पटवार नहीं, नौकर दस तू किस सरकार दा है परे सईदों होर सरकार नहीं। तो बहुत ज़बरदस्त उन्हां दी पंजाबी शायरी पढ़ी जा रही है, तो असी पंजाबी दी जिहड़ी एक्सपोजर है उहदी जिहड़ी वुसत है उहदे हवाले नाल मिंटू बराड़ साहब कोल बेनती करांगे को इहदे बारे च कोई चानण पाण जनाब। बिल्कुल जी, जदों पंजाबी मां बोली पंजाबी दा जिक्र आउंदा मेरे वर्गे बंदे दा तां जिहड़ा सीना ठर जांदा ते रज जा वी आउंदा, रूह दा रज जिवें कहिंदे आ वी आउंदा पंजाबी बोल के। सो पहली गल तां इह वी इक ना असी देखदे आ साडे आले दुआले नरेटिव सिरजे जांदे आ, वरतांत सिरजे जाते हैं, कोई कह दिता जिम्मे हम सिंपल आप कहीए, मैं थोड़े दिन पहला कैलीफोर्निया गया तो उत्थे थां थां बोर्ड लगे पे कैलीफोर्निया इज द बेस्ट सिटी और बेस्ट स्टेट ऑफ अमेरिका, ठीक है जी। तो वह एक थां थां ते जो लिखा पाया तो मेरे वर्गे के जहन च बन जाता भी ये बेस्ट ही हो सकता, उदू बेस्ट बहुत सारिया चीज़ा होन, इवें जिक होर लोग लगे रेंदे आपो आप दिया। पर असल दे विच की गल आ, साडी जिहड़ी मां बोली आनू मैं तां नहीं कह रहा भी वह मेरी माँ बोली है जां तुहाडी माँ बोली आ, आपां इत्थे बैठे हां तां कह रहे ना, वह माँ बोली वन ऑफ द बेस्ट बोली आ दुनिया की। तो उहदे लई मेरे कोले दलील आ, मेरे कोले दलील नहीं, उहदे लई साडे रहिबर पीर गुरु नानक साहब गुरु अर्जन देव जी वह लिख गए, भगत कबीर जी लिख गए, उन्होंने वक्रिया वक्रिया गलिया गलां लिखिया। तो पर गुरु ग्रंथ साहब दे विच जे श्री गुरु ग्रंथ साहब की गल करिए तां दो वार एक गल आउंदी आ उहदा जी बाणी आउंदी आ उहदा नां जी 52 अखरी। 52 अखरी एक्सप्लेन किया जो हम असी कई बार गल कर दें भी साड़ी लिपि है जी किन्ने जे अखर आता लोग 35 कह के पासे हो जाते हैं, पर असल जो गिणोंगे तो 52 जी। तो
सुन च आया कहिंदे आ वी संस्कृत दुनिया की सब तो पुरानी भाषा ते बहुत रिच भाषा, पर हैरानी होगी वी उन्हां कोले वी 48 आ ते साडे कोले 52, ते ओह 52 दे विच 52 ही क्यों आ उहदा कारण। ਤਾਂ ਉਹਦੇ ਜੋ ਤੁਸੀਂ ਮੈਡੀਕਲ ਸਾਇੰਸ ਦੀ ਵੀ ਜੋ ਪੜ੍ਹੋਗੇ ਜਾਂ ਉਹਨਾਂ ਲੋਕਾਂ ਨੂੰ ਪੁਰਾਣੇ ਰਿਸ਼ੀਆਂ ਮੁਨੀਆਂ ਦੀਆਂ ਪੜ੍ਹੋਗੇ ਤਾਂ ਉਹ ਕਹਿੰਦੇ ਆ ਵੀ ਬੰਦੇ ਦਾ ਜਿਹੜਾ ਸਰੀਰ ਆ ਉਹ 52 ਧੁਨੀਆਂ ਕੱਢਣ ਦੀ ਕਪੈਸਿਟੀ ਰੱਖਦਾ, ਤੇ ਜੋ 52 ਧੁਨੀਆਂ ਕੱਢਣ ਦੀ ਕਪੈਸਿਟੀ ਸਾਡੇ ਕੋਲ ਹੈਗੀ ਤੇ ਸਾਡੇ ਕੋਲ ਅੰਗਰੇਜ਼ੀ ਦੇ ਅੱਖਰ ਆ 26, ਸੋ ਮੀਨਸ ਅਸੀਂ ਤਾਂ ਅੱਧੀ ਅੱਧੀ ਅੰਗਰੇਜ਼ੀ ਤਾਂ ਉਹਨੂੰ ਸਮਝਦੀ ਹੈ ਜਾਂ ਐਕਸਪਲੇਨ ਕਰ ਪਾਉਂਦੀ ਆ। ਸੋ ਅਚਾਨਕ ਨਾ ਇੱਕ ਦਿਨ ਰੱਬੀ ਸਬੱਬੀ ਮੈਂ ਅਤੇ ਅਮਨਦੀਪ ਸਿੰਘ ਸਿੱਧੂ ਰੋਜ਼ ਇੱਕ ਸ਼ੋਅ ਕਰਦੇ ਸੀ ਹਰ ਵੀਕਐਂਡ 'ਤੇ ਦਿਲ ਵਾਲੀ ਗੱਲ, ਅਤੇ ਉੱਥੇ ਗੱਲ ਛਿੜ ਪਈ ਤਾਂ ਉਸ ਗੱਲ ਦੇ ਵਿੱਚ ਉਹ ਸ਼ੋਅ ਦੇ ਵਿੱਚ ਅਸੀਂ ਕਾਫੀ ਵਿਸਤਾਰ ਦੇ ਵਿੱਚ ਇਸ ਵਿਸ਼ੇ 'ਤੇ ਗੱਲ ਕੀਤੀ। ਤਾਂ ਉਹ 'ਚ ਇੱਕ ਸੱਚਾਈ ਇਹ ਆ ਵੀ ਤੁਹਾਡਾ ਜਿਹੜਾ ਅੱਗੇ ਰਿਸ਼ੀ ਮੁਨੀ ਇਲਾਜ ਕਰਦੇ ਸੀ ਸਾਊਂਡ ਜ਼ਰੀਏ, ਅਸੀਂ ਤਾਂ ਧਰਮ ਨਾਲ ਜੋੜਤੀਆਂ ਗੱਲਾਂ ਵੀ ਉਹ ਰਿਸ਼ੀ ਹਿੰਦੂ ਧਰਮ 'ਚ ਓਮ ਕਿਹਾ ਜਾਂਦਾ ਜਾਂ ਇਹ ਕਿਹਾ ਜਾਂਦਾ, ਪਰ ਉਹ ਸੀ ਅਸਲ 'ਚ ਤੁਹਾਡੀ ਜਿਹੜੀ 52 ਧੁਨੀਆਂ ਕੱਢਣ ਦੀ ਕਪੈਸਿਟੀ। ਜੇ ਤੁਹਾਡੀ ਕਪੈਸਿਟੀ ਪੂਰੀ ਆ, ਸਾਰਾ ਦੇ ਸਾਰੀ ਬਾਡੀ 52 ਧੁਨੀਆਂ ਕੱਢਦੀ ਹੈ, ਤਾਂ ਤੁਸੀਂ ਤੰਦਰੁਸਤ ਹੋ। ਇਹ ਇੱਕ ਸੈਕਿੰਡ ਗੱਲ ਰੁਕ, ਧੁਨੀਆਂ ਜਿਹੜੀਆਂ ਇੱਕ ਤਾਂ ਹੁੰਦੀ ਹੈ ਧੁਨੀ ਨਾ ਜਿਹੜੀ ਨਾਪ ਸਾਊਂਡ ਸਾਊਂਡ ਅੱਛਾ ਧੁਨੀਆਂ ਠੀਕ ਹੈ, ਧੁਨੀ ਕਹਿ ਸਕਦੇ ਹਾਂ ਹਿੰਦੀ 'ਚ ਧਵਨੀ ਕਹਿ ਦਿੰਦੇ ਉਹਨੂੰ, ਠੀਕ ਹੈ ਨਹੀਂ ਸਾਊਂਡ ਸਾਊਂਡ ਨਹੀਂ ਬਾਡੀ 'ਚੋਂ ਸਾਊਂਡ ਜਿਹੜੀਆਂ ਹਾਂ ਨਹੀਂ ਗਲੇ 'ਚੋਂ ਸਾਊਂਡ ਨਿਕਲੇ ਸਾਰੀ ਬਾਡੀ ਦੀ। ਤੁਸੀਂ ਹੁਣ ਦੇਖੋ ਜੋ ਬੋਲਦੇ ਹੋ ਕਿਤੇ ਇੱਥੋਂ ਜ਼ੋਰ ਪੈਂਦਾ ਕਿਤੇ ਕਿਤੋਂ ਪੈਂਦਾ ਤਾਂ ਉੱਥੋਂ ਨਿਕਲ ਰਿਹਾ ਸਾਊਂਡ, ਆਪਾਂ ਕਹਿ ਦਈਏ ਢਿੱਡੋਂ ਬੋਲ ਰਿਹਾ ਅੱਛਾ ਇੱਕ ਦੇ ਜ਼ੋਰ ਨਾਲ ਗਾ ਰਿਹਾ, ਉਹ ਚੀਜ਼ਾਂ ਉਹ ਤੁਹਾਡੇ ਸਾਰੇ ਸਰੀਰ 'ਚੋਂ ਨਿਕਲਦੇ ਆ। ਮੈਂ ਇੱਥੇ ਦੱਸ ਸਕਦਾ ਵੀ ਇੱਕ ਵਾਰ ਨਾ ਇੱਕ ਸਾਡੇ ਜਿਹੜੇ ਏਅਰਫੋਰਸ ਦੇ ਵਿੱਚ ਜਿਹੜੀ ਸਿਲੈਕਸ਼ਨ ਹੁੰਦੀ ਹੈ ਜਦੋਂ ਬੱਚਿਆਂ ਦੀ, ਤਾਂ ਉੱਥੇ ਇੱਕ ਬੱਚੇ ਦੀ ਸਿਲੈਕਸ਼ਨ ਹੁੰਦੀ ਹੈ ਅਤੇ ਬੱਚੇ ਦੀ ਸਿਲੈਕਸ਼ਨ ਦੇ ਵਿੱਚ ਉਹਨੂੰ ਕਿਹਾ ਜਾਂਦਾ ਵੀ ਖਾਸ ਤੌਰ 'ਤੇ ਨੋਰਮਲ ਪ੍ਰੋਬਲਮ ਆ ਵੀ ਤੇਰੇ ਰਾੜੇ ਅਤੇ ਡਾਢੇ 'ਚ ਫਰਕ ਆ ਬੋਲਣ 'ਚ। ਅੱਛਾ ਉਹ ਕਹਿੰਦੇ ਵੀ ਇਹ ਜ਼ਰੂਰੀ ਆ, ਤੁਹਾਡੇ ਸਾਰੇ ਸਾਊਂਡ ਜਿਹੜੇ ਕੱਢਣ ਦੀ ਕਪੈਸਿਟੀ ਕੰਪਲੀਟ ਹੋਣੀ ਚਾਹੀਦੀ ਹੈ ਜੇ ਤੁਸੀਂ ਏਅਰਫੋਰਸ ਜੁਆਇਨ ਕਰਨੀ ਹੈ। ਅੱਛਾ ਤਾਂ ਕਿ ਉਹਦੇ ਨਾਲ ਇੱਕ ਤਾਂ ਤੰਦਰੁਸਤੀ ਆ ਗਈ, ਇੱਕ ਉਹਨੂੰ ਸਮਝਣ ਵੀ ਜੇ ਮੰਨ ਲਓ ਕੋਈ ਹਵਾ ਦੇ ਵਿੱਚ ਤੁਹਾਨੂੰ ਇਮੀਡੀਏਟਲੀ ਕੋਈ ਮੈਸੇਜ ਆਉਂਦਾ ਤੇ ਤੁਸੀਂ ਉਹਨੂੰ ਸਮਝਾ ਨਹੀਂ ਸਕਦੇ ਜਾਂ ਸਮਝ ਨਹੀਂ ਸਕਦੇ ਤੁਹਾਡੀ ਬੋਲੀ 'ਚ ਫਰਕ ਆ, ਤਾਂ ਤੁਸੀਂ ਉਹ ਬਹੁਤ ਵੱਡਾ ਨੁਕਸਾਨਦੇਹ ਹੋ ਸਕਦਾ। ਤਾਂ ਫਿਰ ਉਹ ਰਿਆਜ਼ ਕਰਾਉਂਦੇ ਉਸ ਚੀਜ਼ ਦਾ ਅਤੇ ਉਹ ਧੁਨੀ ਖੁੱਲ੍ਹ ਜਾਂਦੀ ਆ। ਐਂ ਰਿਸ਼ੀ ਮੁਨੀ ਕਰਾਉਂਦੇ ਸੀ, ਰਿਸ਼ੀ ਮੁਨੀ ਤੁਹਾਡੇ ਤੋਂ ਜੋ ਦੇਖ ਲੈਂਦੇ ਵੀ ਇਹਦਾ ਪੇਟ ਖਰਾਬ ਰਹਿੰਦਾ ਤਾਂ ਉਹਨੂੰ ਕਹਿੰਦੇ ਵੀ ਆਹ ਮੰਤਰ ਉਚਾਰਨ ਕਰ, ਮੰਤਰ ਕੋਈ ਵਹਿਮ ਨਹੀਂ ਸੀ, ਮੰਤਰ ਤੁਹਾਡੀਆਂ ਨਾੜਾਂ ਖੋਲ੍ਹਣ ਲਈ ਸੀ। ਹੁਣ ਇਹ 52 ਅੱਖਰੀ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਪੰਜਾਬੀ ਲੈਂਗੁਏਜ 'ਤੇ ਆਈਏ, ਜਦੋਂ ਸਾਡੇ ਕੋਲ ਕੰਪਲੀਟ ਧੁਨੀਆਂ ਅਤੇ ਕੰਪਲੀਟ ਉਹਨਾਂ ਨੂੰ ਪੇਸ਼ ਕਰਨ ਵਾਲੇ ਅੱਖਰ ਆ, ਤਾਂ ਅਸੀਂ ਕਿਉਂ ਨਾ ਆਪਦੇ ਆਪ ਨੂੰ ਅਮੀਰ ਕਹੀਏ, ਕਿਉਂ ਨਾ ਅਸੀਂ ਬੋਰਡ ਲਾਈਏ ਵੀ ਅਸੀਂ ਦੁਨੀਆਂ ਦੀ ਉਸ ਭਾਸ਼ਾ ਦੇ ਮਾਲਕ ਹਾਂ ਜਿਹੜੀ ਦੁਨੀਆਂ ਦੀ ਸਭ ਤੋਂ ਅਮੀਰ ਭਾਸ਼ਾ। ਮੈਂ ਤਾਂ ਬੇਨਤੀ ਕਰਦਾ ਤੁਹਾਡੇ ਜ਼ਰੀਏ ਵੀ ਇਕੱਲਾ ਇਕੱਲਾ ਬੰਦਾ ਟਿੱਕਟੌਕ ਬਣਾਓ, ਵੀਡੀਓ ਬਣਾਓ, ਇਹ ਵੀਡੀਓ ਬਣਾਓ ਵੀ ਅਸੀਂ ਦੁਨੀਆਂ ਦੀ ਅਮੀਰ ਭਾਸ਼ਾ ਨੂੰ ਰੀਪ੍ਰਜੈਂਟ ਕਰਦੇ ਹਾਂ, ਸਭ ਤੋਂ ਅਮੀਰ ਭਾਸ਼ਾ ਜਿਹੜੀ ਪੰਜਾਬੀ, ਅਸੀਂ ਉਹਦੇ ਜਿਹੜੇ ਇੱਕ ਉਹ 'ਚ ਜਿਉਂ ਰਹੇ ਹਾਂ ਅਤੇ ਉਹ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਸੋ ਜਿਹੜੀ 52 ਅੱਖਰੀ ਦੀ ਆਪਾਂ ਗੱਲ ਕਰ ਰਹੇ ਸੀ ਉਹਦੇ 'ਚ ਨਾ ਜਦੋਂ ਵੋਇਸ ਰਿਕੋਗਨਾਈਜ਼ ਦਾ ਸਿਸਟਮ ਆਇਆ, ਆਵਾਜ਼ ਨਾਲ ਕਮਾਂਡ ਅਕਸਰ ਅੱਜ ਕੱਲ੍ਹ ਹੋ ਗਈ ਨਾ, ਫੋਨਾਂ ਨੂੰ ਵੀ ਹੋ ਗਈ, ਅਸੀਂ ਆਪਦੇ ਕਾਰਾਂ ਦੇ ਸਿਸਟਮਾਂ ਨੂੰ ਵੀ ਦੇ ਲੈਂਦੇ ਹਾਂ, ਘਰਾਂ 'ਚ ਵੀ ਹੋ ਗਈ ਵੀ ਭਾਈ ਫਲਾਨਾ ਗਾਣਾ ਚਲਾ ਦੇ, ਫਲਾਨੀ ਲਾਈਟ ਚਲਾ ਦੇ, ਕੀ ਕੁਛ ਆ ਗਿਆ। ਇਹ ਗੱਲ ਕਲੀਅਰ ਸੀ ਪਹਿਲਾਂ ਹੀ, ਅਸੀਂ ਅੱਜ ਤੋਂ 5-7 ਸਾਲ ਪਹਿਲਾਂ ਇਹ ਗੱਲ ਕਰਤੀ ਸੀ, ਸ਼ੋਅ ਹੋਏ ਨੂੰ ਵੀ 4-5 ਸਾਲ ਹੋ ਗਏ ਹੋ, ਵੀ ਜਿੱਦਣ ਕਿਦਣ ਵੀ ਵੋਇਸ ਰਿਕੋਗਨਾਈਜ਼ ਸਿਸਟਮ ਚੱਲਦਾ ਹੈਗਾ ਪੰਜਾਬੀ ਦਾ ਜਿਹੜਾ ਵੋਇਸ ਰਿਕੋਗਨਾਈਜ਼ ਆ ਉਹਦੀ ਜਿਹੜੀ ਐਕੂਰੇਸੀ ਜਿਹਨੂੰ ਉਹਦੀ ਕਹਾਂਗੇ ਉਹ 100% ਹੋਊਗੀ, ਕਿਉਂਕਿ ਸਾਡੇ ਕੋਲ ਹਰ ਚੀਜ਼ ਲਈ ਇੱਕ ਵੱਖਰਾ ਸਾਊਂਡ ਆ, ਵੱਖਰੀ ਧੁਨ ਆ, ਸਾਨੂੰ ਸਾਡੇ ਕੋਲ ਲਿਖਣ ਲਈ ਵੱਖਰਾ ਅੱਖਰ ਆ ਉਹਦੇ ਲਈ। ਤਾਂ ਅੰਗਰੇਜ਼ੀ 'ਚ ਤਾਂ ਹੈ ਨਹੀਂ, ਅੰਗਰੇਜ਼ੀ ਤਾਂ ਸੀ ਕਾਰ ਵੀ ਲਿਖ ਦਿੰਦੀ ਆ ਅਤੇ ਸੀ ਸੀ ਨੂੰ ਵੀ ਰੀਪ੍ਰਜੈਂਟ ਕਰ ਦਿੰਦੀ ਆ ਅਤੇ ਚੱਚੇ ਨੂੰ ਵੀ ਕਰ ਦਿੰਦੀ ਆ, ਅਤੇ ਪਰ ਸਾਡੇ ਕੋਲ ਤਾਂ ਅੱਡ ਆ ਨਾ ਸਾਰੇ ਕੋਲ, ਕੱਕਾ ਵੀ ਹੈਗਾ ਚੱਚਾ ਵੀ ਹੈਗਾ ਸਾਡੇ ਕੋਲ। ਸੋ ਇਸ ਕਰਕੇ ਸਾਡੀ ਭਾਸ਼ਾ ਬਹੁਤ ਅਮੀਰ ਭਾਸ਼ਾ। ਅਤੇ ਹੁਣ ਤੁਸੀਂ ਦੇਖੋ ਇਹਦੇ 'ਤੇ ਫੋਨ ਦੇ ਉੱਤੇ ਇੱਕ ਐਪ ਆ ਲਿਪੀਕਾਰ ਨਾਂ ਦਾ ਐਪ ਆ ਜਿਹਦੇ ਨਾਲ ਆਪਾਂ ਕੀਬੋਰਡ ਆ ਕਹਿ ਸਕਦੇ ਹਾਂ ਯੂਜ਼ ਕਰਦਾ ਮੈਂ ਅਕਸਰ, ਤੁਸੀਂ ਹੈਰਾਨ ਰਹੋਗੇ ਮੇਰੀਆਂ ਅਖਬਾਰਾਂ 'ਚ ਛਪਦੀਆਂ ਲਿਖਤਾਂ ਬਹੁਤੀਆਂ ਮੈਂ ਉੱਥੇ ਬੋਲ ਕੇ ਲਿਖ ਦਿੰਦਾ, ਅਤੇ ਉਹਦੇ 'ਚ ਮੈਨੂੰ ਕਿਤੇ ਸਪੈਲਿੰਗ ਚੈੱਕ ਨਹੀਂ ਕਰਨਾ ਪਿਆ, ਕੋਈ ਇੰਨੀ ਜ਼ਿਆਦਾ ਉਹ ਪਰਫੈਕਸ਼ਨ 'ਚ ਲਿਖਿਆ ਜਾਂਦੀ ਹੈ ਪੰਜਾਬੀ ਉਹਦੇ ਵਿੱਚ ਜਿਹੜੀ ਤੁਸੀਂ ਸੋਚ ਵੀ ਨਹੀਂ ਸਕਦੇ। ਉਹਦਾ ਕਾਰਨ ਹੀ ਇੱਕ ਆ ਵੀ ਇਹ ਕੰਪਲੀਟ ਲਿਪੀ ਆ, ਪੂਰੀ ਕੰਪਲੀਟ, ਜਿਹਦੇ ਵਿੱਚ ਕੋਈ ਜਿੰਨੀ ਕਪੈਸਿਟੀ ਆ ਸਰੀਰ ਦੀ, ਮੰਨ ਲਓ ਇੱਕ ਚੀਜ਼ ਦੀ ਕਪੈਸਿਟੀ 50 ਕਿਲੋ ਭਾਰ ਚੱਕਣ ਦੀ ਆ, ਤਾਂ ਉਹਦੇ 'ਤੇ 50 ਕਿਲੋ ਹੀ ਭਾਰ ਆ, ਇਹ 52 ਸਾਊਂਡ ਕੱਢਣ ਦੀ ਇਹਦੇ 'ਚ ਕਪੈਸਿਟੀ ਆ ਧੁਨੀਆਂ ਕੱਢਣ ਦੀ, ਤਾਂ 52 ਹੀ ਸਾਡੇ ਕੋਲ ਉਹਨੂੰ ਪੇਸ਼ ਕਰਨ ਲਈ ਅੱਖਰ ਆ ਲਿਪੀ ਦੇ।
ਸੋ ਕਿਉਂ ਨਾ ਅਸੀਂ ਮਾਣ ਕਰੀਏ ਇਸ ਚੀਜ਼ ਨੂੰ। ਯਾਨੀ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਪੂਰੀ ਬਾਡੀ ਨੂੰ ਰਿਪ੍ਰੈਜ਼ੈਂਟ ਕਰਦੀ ਹੈ। ਬਿਲਕੁਲ ਕਰਦੇ ਹਾਂ ਜੀ, ਅਤੇ ਉਹਦੇ ਫਾਇਦੇ ਆ, ਉਹਦੇ ਸਿੰਪਲ ਫਾਇਦੇ ਦੇਖੋ ਵੀ ਉਹਦੇ ਨਾਲ ਅਸੀਂ ਇੱਕ ਕਿਸੇ ਵੀ ਚੀਜ਼ ਲਈ ਸਾਨੂੰ ਅੰਦਾਜ਼ਾ ਨਹੀਂ ਲਾਉਣ ਦੀ ਲੋੜ, ਅਸੀਂ ਉਹਨੂੰ ਪੂਰਨ ਰੂਪ 'ਚ ਲਿਖ ਸਕਦੇ ਹਾਂ ਵੀ ਭਾਈ ਇਹ ਅੰਦਾਜ਼ਾ ਨਾ ਲਾਓ, ਪੂਰਨ ਰੂਪ 'ਚ ਆ ਸ਼ਬਦ। ਐਗਜੈਕਟਲੀ, ਜਿੱਦਾਂ ਉਰਦੂ ਦੇ ਵਿੱਚ ਵੀ ਅੰਦਾਜ਼ਾ ਹੀ ਲਾਇਆ ਜਾਂਦਾ ਕਿਆ ਅਤੇ ਕੀ ਆ, ਇੱਕੋ ਹੀ ਆ ਨਾ, ਹੁਣ ਆਪਣੀ ਮਰਜ਼ੀ ਅਸੀਂ ਸਾਡੇ ਉਹਨੂੰ ਕਿਆ ਪੜ੍ਹ ਲਈਏ, ਅਸੀਂ ਕੀ ਆ ਪੜ੍ਹ ਲਈਏ। ਅੱਛਾ, ਇੱਦਾਂ ਹੀ ਇਹ ਜਿਹੜੀ ਗੱਲ ਹੈ ਬਿਲਕੁਲ ਠੀਕ ਆ ਕਿ ਅੰਦਾਜ਼ਾ ਨਹੀਂ ਲਾਉਣਾ ਪੈਂਦਾ ਪੰਜਾਬੀ 'ਚ, ਉਹਨੂੰ ਪੂਰਾ ਲਿਖਿਆ ਜਾ ਸਕਦਾ। ਔਰ ਸਾਡੇ ਕੋਲ ਸਾਊਂਡ ਹਰ ਸ਼ਾਇਦ ਦਾ ਮੌਜੂਦ ਆ, ਔਰ ਇਹ ਬੜੀ ਵੱਡੀ ਗੱਲ ਆ, ਕਿਉਂਕਿ ਹੋਰ ਕਿਸੇ ਲੈਂਗੁਏਜ ਦੇ ਵਿੱਚ, ਹੁਣ ਅੰਗਰੇਜ਼ੀ ਦੇ 26 ਅੱਖਰ ਆ, 26 ਅਰਬੀ ਦੇ ਵੀ ਐਵੇਂ, ਹੋਰ ਵੀ ਮੇਰਾ ਖਿਆਲ ਕੋਈ ਵੀ ਐਸੀ ਬੋਲੀ ਨਹੀਂ ਹੈਗੀ ਜਿਹਦੇ ਕੋਲ ਇੰਨੇ ਹੋਣ। ਕਲੇਮ ਕਰਦੇ ਆ ਕਈ ਬੋਲੀਆਂ ਵਾਲੇ, ਸੰਸਕ੍ਰਿਤ ਵੀ ਕਰਦੀ ਆ ਵੀ ਅਸੀਂ 48 ਹਾਂ, ਹੋਰ ਵੀ ਇੱਕ ਦੋ ਬੋਲੀਆਂ ਕਰਦੀ ਹਾਂ, ਪਰ 52 ਅੱਖਰੀ ਆ ਜਿਹੜੀ ਉਹਦੇ 'ਤੇ ਮੋਰ ਗੁਰੂ ਗ੍ਰੰਥ ਸਾਹਿਬ 52 ਜਿਹੜੇ ਵਰਡਸ ਆ ਇਹਦੀ ਕਿਸੇ ਕੋਲ ਕਲੇਮ ਵੀ ਹੈ? ਹੋਊਗਾ ਤੇ ਕੋਈ ਦੱਸੂਗਾ ਨਾ, ਮਾੜਾ ਮੋਟਾ ਆਵੇ ਜੀ ਸਾਹਮਣੇ ਆਵੇ, ਅਸੀਂ ਤਾਂ ਆਉਂਦੇ ਹਾਂ ਸਾਹਮਣੇ ਆਉਣ ਤਾਂ ਅਸੀਂ ਵੀ ਰਿਸਰਚ ਕਰੀਏ, ਅਤੇ ਅਸੀਂ ਜੇ ਸਾਡੇ 'ਚ ਕੋਈ ਕਮੀ ਆ ਮੰਨ ਲੈਂਦੇ ਹਾਂ। ਪਹਿਲੀ ਗੱਲ ਤਾਂ ਸਾਡੀ ਬੋਲੀ ਗੁਰੂ ਦੇ ਮੂੰਹ 'ਚੋਂ ਨਿਕਲੀ ਗੁਰਮੁਖੀ ਆ, ਮੰਨ ਲਓ ਜੇ ਮੇਰੀ ਲਿਪੀ ਮੈਂ ਗੱਲ ਕਰਾਂ ਪੰਜਾਬੀ ਆ, ਉਸ ਦੇ ਵਿੱਚ ਉਹਦੇ 'ਚ ਅਸੀਂ ਸ਼ੰਕਾ ਰਹੀ ਨਹੀਂ ਜਾਂਦੀ, ਸਾਡੇ ਗੁਰੂ ਨੇ ਉਹਨੂੰ ਕੰਪਲੀਟ ਕਰਕੇ ਦਿੱਤਾ। ਇਨ ਕੇਸ ਜੇ ਦੁੱਤਲੀ ਲਿਆ ਕੇ ਦਿਖਾਉਂਦਾ ਸਾਡੇ ਕੋਲ ਕੋਈ ਬਹਿੰਦਾ ਵੀ ਆਹ ਸਾਡਾ ਸਾਊਂਡ ਆ, ਅਸੀਂ ਵੀ 4 ਬੰਦੇ ਬੈਠਾਂਗੇ, ਅਸੀਂ ਉਹਦੇ 'ਤੇ ਲਾਜ਼ਮੀ ਇੱਕੋ ਸਾਰੀ ਬਹਿਸ ਕਰਾਂਗੇ। ਇਹ ਬੜੀ ਵੱਡੀ ਗੱਲ ਸੀ, ਔਰ ਸਾਨੂੰ ਇਹਦੇ ਉੱਤੇ ਬੜਾ ਚੌੜੇ ਹੋਣਾ ਚਾਹੀਦਾ। ਸੱਚੀ ਗੱਲ ਤਾਂ ਇਹ ਹੈ ਕਿ ਬੜਾ ਪ੍ਰਾਊਡ ਹੋਣਾ ਚਾਹੀਦਾ, ਫੀਲ ਕਰਨਾ ਚਾਹੀਦਾ ਕਿ ਅਸੀਂ ਬੜੇ ਵੱਡੀ ਜ਼ੁਬਾਨ ਆ ਜਿਹੜੀ ਉਹਦੇ ਮਾਲਕ ਹਾਂ, ਅਸੀਂ ਉਹ ਬੋਲੀ ਬੋਲਦੇ ਹਾਂ ਜਿਹੜੀ ਜਿੱਡੀ ਵਸੀ ਬੋਲੀ ਕਿਸੇ ਹੋਰ ਥਾਂ 'ਚ ਨਹੀਂ ਹੈਗੀ, ਕਿਸੇ ਹੋਰ ਮੁਲਕ ਕੋਲ, ਕਿਸੇ ਹੋਰ ਕੌਮ ਕੋਲ ਹੈ ਹੀ ਨਹੀਂ। ਇੱਕ ਸੈਕਿੰਡ, ਮੈਂ ਇੱਕ ਚੀਜ਼ ਹੋਰ ਗੱਲ ਕਹਿਣੀ ਚਾਹਾਂਗਾ, ਤੁਸੀਂ ਦੁਨੀਆਂ ਦੀਆਂ ਭਾਸ਼ਾਵਾਂ ਨੂੰ ਮੈਂ ਮਾੜੀ ਨਹੀਂ ਕਹਿੰਦਾ, ਹਰੇਕ ਦੀ ਮਾਂ ਬੋਲੀ ਉਹਨੂੰ ਪਿਆਰੀ ਆ ਅਤੇ ਹੋਣੀ ਵੀ ਚਾਹੀਦੀ ਹੈ, ਹੋਣੀ ਵੀ ਚਾਹੀਦੀ। ਪਰ ਤੁਸੀਂ ਇੱਕ ਚੀਜ਼ ਨੋਟ ਕਰਿਓ ਵੀ ਕਿਸੇ ਹੋਰ ਭਾਸ਼ਾ ਵਾਲੇ ਬੰਦੇ ਨੂੰ ਬੋਲਦੇ ਨੂੰ ਦੇਖਿਓ ਅਤੇ ਉਹਦੇ ਚਿਹਰੇ ਦੇ ਹਾਵ ਭਾਵ ਦੇਖਿਓ, ਉਹਦੇ ਚਿਹਰੇ 'ਤੇ ਕਿੱਦਾਂ ਦੀਆਂ ਬਣਾਵਟੀ ਮੂੰਹ ਬਣਾਉਣੇ ਪੈਂਦੇ ਆ ਸ਼ਬਦ ਅੰਦਰੋਂ ਕੱਢਣ ਲਈ, ਕੋਈ ਗੱਲ ਅੰਦਰ ਕੱਢਣ ਲਈ ਸਾਨੂੰ ਨਹੀਂ ਬਣਾਉਣੇ ਪੈਂਦੇ। ਇਹੀ ਗੱਲ ਵੈਸੇ, ਸਾਨੂੰ ਬੜੇ ਬੜੇ ਈਜ਼ੀਲੀ ਫਲੋ 'ਚ ਆਰਾਮ ਨਾਲ ਅਸੀਂ ਬੋਲ ਲੈਂਦੇ, ਅਸੀਂ ਸਮਾਈਲ ਮੂੰਹ 'ਤੇ ਰੱਖ ਕੇ ਕੋਈ ਵੀ ਗੱਲ ਬੋਲ ਸਕਦੇ ਹਾਂ, ਉਹਨਾਂ ਨੂੰ ਉਸ ਲਈ ਆਪਦਾ ਚਿਹਰੇ ਬਣਾਉਣੇ ਪੈਂਦੇ ਆ, ਇਹੋ ਜਿਹੀਆਂ ਵੀ ਭਾਸ਼ਾਵਾਂ ਮੈਂ ਦੇਖੀਆਂ ਹੈਗੀਆਂ। ਮਤਲਬ ਇਹ ਜ਼ਬਾਨ ਦਾ ਇਹ ਕੰਪਲੀਸ਼ਨ ਇੰਨੀ ਕੁ ਹੋਏ, ਇੰਨੀ ਉਹ ਜਾਮੇ ਵੇ ਕਿ ਉਹਦੇ ਅੰਦਰ ਕੰਪਰੀਹੈਂਸਿਵ ਹੋਣਾ ਵਾਜ਼ੇ ਕਰਦਾ ਉਹਨੂੰ ਕੰਪਰੀਹੈਂਸਿਵ, ਕਿ ਉਹ ਸਾਨੂੰ ਉਹਦੇ ਵਾਸਤੇ ਕੋਈ ਮਸਨੂਈ ਖੇਖਣ ਕਰਨ ਦੀ ਜ਼ਰੂਰਤ ਨਹੀਂ, ਬਲਕਿ ਜ਼ਬਾਨ ਦੇ ਅੰਦਰ ਹੀ ਸਾਰਾ ਕੁਝ ਮਿਲਿਆ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਆਪਣਾ ਭਰਵੀਂ ਗੱਲਬਾਤ ਕੀਤੀ ਜਨਾਬ ਮਿੰਟੂ ਬਰਾੜ ਸਾਹਿਬ ਨੇ, ਜਿਹੜੇ ਪੰਜਾਬੀ ਲਈ ਬਹੁਤ ਕੰਮ ਕਰ ਰਹੇ ਨੇ ਆਸਟ੍ਰੇਲੀਆ ਦੇ ਅੰਦਰ, ਅਤੇ ਅਸੀਂ ਇਹਨਾਂ ਦੀ ਜਿਹੜੀ ਅੱਜ ਦੀ ਪੰਜਾਬੀ ਬੈਠਕ ਤੋਂ ਕਾਫੀ ਫਾਇਦਾ ਚੁੱਕਿਆ ਇਲਮ ਦੇ ਹਵਾਲੇ ਨਾਲ, ਔਰ ਅੱਗੇ ਰਿਸਰਚ ਦੇ ਦਰਵਾਜ਼ੇ ਖੁੱਲਣਗੇ। ਮੈਂ ਇਹਦੇ ਨਾ ਡਿਸਕਲੇਮਰ ਵੀ ਦੇਣਾ ਚਾਹੂੰਗਾ, ਇੱਕ ਕਿਸਮ ਦਾ ਡਿਸਕਲੇਮਰ ਹੀ ਹੈ ਅੱਜ, ਕਿਉਂਕਿ ਆਪਾਂ ਸੋਸ਼ਲ ਮੀਡੀਆ 'ਤੇ ਪਾਉਣੀਆਂ ਹੁੰਦੀਆਂ ਚੀਜ਼ਾਂ, ਸੋਸ਼ਲ ਮੀਡੀਆ ਦੇ ਉੱਤੇ ਬੰਦੇ ਬੈਠੇ ਆ ਤਾਂ ਉਹ ਬੈਠੇ ਕਮਰੇ 'ਚ ਬੈਠੇ ਆ, ਵੱਡੇ ਚਿੰਤਕ ਬੋਲੀ ਜਾਂਦੇ ਆ ਕਿ ਇਹਦੇ ਕੀ ਫਾਇਦੇ ਹੋਣਗੇ। ਮੈਂ ਇੱਥੇ ਇਹ ਗੱਲ ਕਲੀਅਰ ਕਰਦਿਆਂ ਜੀ, ਜਦੋਂ ਵੀ ਕੋਈ ਕਿਸੇ ਚੀਜ਼ ਦਾ ਸੈਮੀਨਾਰ ਹੁੰਦਾ, ਕਿਤੇ ਕੋਈ ਇਕੱਠ ਹੁੰਦਾ, ਕਿਤੇ ਇੱਦਾਂ ਦੀਆਂ ਮਹਿਫਲਾਂ ਸਜਦੀਆਂ, ਜੇ ਕਿਤੇ ਉੱਤੇ ਉਸਾਰੂ ਗੱਲ ਹੋ ਜੇ ਤਾਂ ਉਹ ਇੱਕ ਯਾਦ ਹੁੰਦੀ ਆ, ਦਹੀਂ ਨੂੰ ਜਮਾਉਣ ਵਾਲਾ ਯਾਦ ਨਹੀਂ ਹੁੰਦਾ, ਉਹ ਯਾਦ ਹੁੰਦੀ ਆ। ਅੱਜ ਆਪਾਂ ਇੱਥੇ ਬੈਠ ਕੇ 4 ਜਣਿਆਂ ਨੇ ਗੱਲ ਕੀਤੀ, 4 'ਚੋਂ 8 'ਚ ਜਾਊਗੀ, 8 'ਚੋਂ 12 'ਚ ਜਾਊਗੀ, ਤਾਂ ਉਹਦੇ 'ਤੇ ਕੰਮ ਸ਼ੁਰੂ ਹੋਊਗਾ, ਤੁਹਾਡਾ ਜਿਹੜਾ ਚੇਤ ਮਨ ਭਾਵੇਂ ਨਾ ਕਰੇ ਅਚੇਤ ਮਨ ਉਹ ਕੰਮ ਕਰਨਾ ਸ਼ੁਰੂ ਕਰ ਦੂਗਾ, ਅਤੇ ਸਮਾਂ ਆਉਣ 'ਤੇ ਲੋਹਾ ਗਰਮ ਹੋਣ 'ਤੇ ਤੁਸੀਂ ਸੱਟ ਵੀ ਮਾਰੋਗੇ। ਸੋ ਇਹ ਇੱਕ ਨਾ ਬੀ ਬੀਜਣ ਦੇ ਲਈ ਆ, ਬੀ ਬੀਜਿਆ, ਅਸੀਂ ਤਾਂ ਉਹ ਵੀ ਜ਼ਿਮੀਂਦਾਰ ਬੰਦੇ ਹਾਂ, ਸਬਰ ਸੰਤੋਖ ਆ, ਅੱਜ ਇਹ ਬੀ ਬੀਜਿਆ ਅਸੀਂ ਅੱਜ ਹੀ ਫਲ ਦੀ ਤੋਂ ਆਸ ਨਹੀਂ ਰੱਖਦੇ। ਮੈਨੂੰ ਪਤਾ 5-10-20 ਸਾਲਾਂ ਨੂੰ ਜਦੋਂ ਕੋਈ ਇਹ ਸ਼ਬਦ ਬੋਲੂਗਾ ਵੀ ਆਹ ਚੀਜ਼ ਅਸੀਂ ਉੱਥੋਂ ਗ੍ਰਹਿਣ ਕੀਤੀ ਤਾਂ ਉਹਦੇ ਅਸੀਂ ਖੁਸ਼ੀ। ਜਾਗ ਬਿਨਾਂ ਦੁੱਧ ਨਹੀਂ ਜੰਮਦੇ, ਭਾਵੇਂ ਲਾਲ ਹੋਵੇ ਕੜ ਕੜ ਕੇ, ਅਤੇ ਇਸ ਲਈ ਜਾਗ ਜ਼ਰੂਰੀ ਹੈ, ਅਤੇ ਇਲਮ ਤੋਂ ਵੱਡੀ ਕਿਹੜੀ ਜਾਗ ਹੋ ਸਕਦੀ ਹੈ ਜੀ। ਇਲਮ ਪੜਿਆ ਸ਼ਰਾਫ ਨਾ ਬਣਦੇ, ਪਾਵਨ ਜ਼ਾਤ ਕਮੀਨੇ, ਅਤੇ ਇਸ ਵਾਸਤੇ ਜ਼ਰੂਰਤ ਇਹ ਵੇ ਕਿ ਜੀ ਅਸੀਂ ਇਲਮੀ ਗੱਲਾਂ ਨੂੰ ਅਗਾਂਹ ਟੋਰੀਏ, ਔਰ ਨਾਲਜ ਜਿਹੜਾ ਨਾ ਜੀ ਇਹ ਵਸਤ ਜਿੰਨਾ ਅੱਗੇ ਜਾਏਗਾ ਲੋਕਾਂ ਆਈ ਤੱਕ ਪਹੁੰਚੇਗਾ, ਔਰ ਸੋਸ਼ਲ ਮੀਡੀਆ ਦਾ ਮਕਸਦ ਜਨਾਬ ਮਿੰਟੂ ਸਾਹਿਬ ਵੀ ਇਹੀ ਬਿਆਨ ਕਰ ਰਹੇ ਨੇ, ਤਾਂ ਕਿ ਲੋਕਾਈ ਤੱਕ ਪਹੁੰਚੇ ਅਤੇ ਇੱਥੇ ਰਿਸਰਚ ਦੇ ਦਰਵਾਜ਼ੇ ਖੁੱਲ੍ਹਣ। ਬਹੁਤ ਸ਼ੁਕਰਗੁਜ਼ਾਰ ਹਾਂ ਜਨਾਬ ਅਸੀਂ ਤੁਹਾਡੇ,
ਤੁਸੀਂ ਜਨਾਬ ਅੱਜ ਦੀ ਇਸ ਪੰਜਾਬੀ ਬੈਠਕ ਦਾ ਹਿੱਸਾ ਬਣੇ ਔਰ ਸਾਡੀ ਫਰਮਾਇਸ਼ ਦੇ ਉੱਤੇ ਸਾਡੇ ਨਾਲ ਗੱਲਬਾਤ ਕੀਤੀ। ਲਓ ਜੀ, ਲਓ ਯਾਰ ਹਵਾਲੇ ਰੱਬ ਦੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋ ਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਅਤੇ ਅੱਲਾ ਬਿਲੀ।